भाई काम चल रहा भाई तेरे? हाँ हाँ भाई मैं काम चल रहा गल करनी सी भाई। हाँ दस भाई। ओ लापरी तारी गल करनी सी, बड़ा बोल दिया भाई यार, वो माड़ा मोटा समझाया कर उन्हू, ऐ तो नहीं चलना। क्यों की हो गया भाई, की कहता लापरी तने? कहना था की है तेनू पता ही है भाई, रोज ही बस आही अमीर गरीबां वाले यार, फिर किड्डी गल है जे हुण तू वधिया नौकरी लग गया। मैं नहीं पढ़िया, मैं घटिया नौकरी लग गया, फिर किड्डी गल है यार, ये गल ने ताने मेने मार दी रहिंदी है उन्हू। की होया भाई, गल तो दस दे यार पूरी। गल तो भाई ये है कि अज मेरा साला आया सीगा, ठीक है, ते ओ आ गया ते आ के उन्हू निकता चिन्नी करन लग गई होई भी कपड़े पिछे, भी माड़े कपड़े पा के आ गया, तू कुछ नाल नहीं लैके आया, खान नूं नहीं लैके आया, ये बंदे वाली गल है कोई यार, अगला की सोचूगा, नाले घरे जाके की दसूगा, मेरी तो बेइज्जती होगी ना इस काम च। ओ यार तेनू पता तो है बुढ़िया का, आप च लड़दी होंदी नाले, इन्हां पिछे क्यों लगदा तू यार? कानू यार भाई, मैं कितने पिछे लगता, तू समझदा नहीं मेरी गल नूं, अज माड़ी जी मैं गल कही, माड़ी जी गल दा पता किन्ना पसूड़ा पै गया, कहिंदी अड्ड होया। यार अड्ड होने वाली गल कित्थों आ गई, अरे आप बुढ़िया पिछे लग के अड्डो यार, अपनी वधिया बनती है भाइयों की आदत। ओही तां भाई मैं तैनूं तां तेरे कोल गल करन आया भी अपनी वधिया बनती है, कल नूं एवें बिगाड़ पवे, ठीक है, लड़ के अड्ड होईए तां मैं तैनूं ऐ कहना भी पहले ही अड्ड हो जाईए, कल नूं मिलदे वरतदे रह जांगे। यार बुढ़ियां पिछे थोड़ी है, आपे बस दो दिन आपे सैट हो जाणगे यार। जां तां फिर गल कर ला भाई, मेरी गल सुन, कम्म ते तूं फिर जाईं, लापरी नाल गल कर जाके, भी तूं ऐ क्या बोलदी, माड़ा मोटा ताड़ के रखे करिया, तेरा भी जोर चलदा चाहीदा। चल यार कोई ना, मैं समझाउंदा ला, तूं आप देख मेरे लई बोलदी है, कदे उच्चा नहीं मैं बोली है, जिवें जिहड़ा कुछ मिलदा उहनूं खा लैंदी है, पी लैंदी है, बस बह जांदी है यार। चल यार कोई ना, मैं समझाउंदा, मजाक गल कर भाई बन के यार, चंगा ठीक है। मैं कहना आपां कानू अड्ड होईए यार, एवें नाले बेबे नूं समझा दी। लापे टीवी बंद करो यार। क्यों करो? तुसी आप दियां आदतां बदलनियां कि ना? क्यों हुण मैं हजे की करता? ओ प्रीत दा भरा जी, तुसी उहनूं पुट्ठा सिद्धा बोले, देख लै मम्मी मिंट च उंगल लाती, ना मैं की पुट्ठा सिद्धा बोली आ, कोई गोली नहीं मारी मैं, चंगी मत दित्ती सी मैं, वो कहे जा निकले कुड़े देख लै, चुगली भी लाती। फिर किड्डी गल सी यार, जो लोर सूट चा गया भैन कोल तां ही जा जांदा है। मैं कोई माड़ी मरै नहीं सी दित्ती मम्मी, मैं तां ही कहा सी भी चज दे कपड़े पा के रिश्तेदारी जाईदा हुंदा भाई, फिर की हो गया, मैं भी तेरियां वड्डियां भैणां वर्गियां ना, इहदे विच की माड़ा कहता पुत्ते ने, चंगा ही कहा भी कपड़े ढंग दे पा के आया कर। यार मम्मी कुछ मर्जी करे हो, कुछ मर्जी पा के आवे, तुसी क्यों उहनूं टोकदे हो, माड़ी माड़ी गल तों लड़ाई वधाई जांदे हो घर च, मैं 100 वारी गया लोर सूट च भैण कोले। थोड़ा की है फिर, ओ थोड़े नाल की मेरा लगिया भला, तुसी तां फिर भी महंगे कपड़े पा के जांदे हो, ਉਹਨੂੰ ਤਾਂ ਕੱਪੜੇ ਪਾਉਣ ਦੀ ਅਕਲ ਵੀ ਨਹੀਂ, ਸ਼ਰਟ ਦੇ ਨਾਲ ਲੋਅਰ ਪਾਈ ਫਿਰਦਾ ਸੀ। ਨਹੀਂ ਪੁੱਤ, ਜਿਹੋ ਜਿਹੇ ਉਹਦੇ ਪੇਕੇ ਆ ਉਹੋ ਜਿਹਾ ਮੁਸਾ ਜਾਂਦੇ ਨੇ, ਤੈਨੂੰ ਪਤਾ ਹੀ ਆ ਉਹਨਾਂ ਦਾ। ਮੰਮੀ ਮੇਰੀ ਗੱਲ ਸੁਣ, ਫਿਰ ਉਂਗਲਾਂ ਤਾਂ ਨਾ ਲਾਉਣਾ, ਇਹ ਤਾਂ ਟੱਬਰ 'ਚ ਪਾੜ ਪਾਉਣ ਵਾਲੀ ਗੱਲ ਹੋ ਗਈ, ਮੈਂ ਤਾਂ ਸਿੱਧੀ ਜੀ ਗੱਲ ਹੈ, ਮੈਂ ਤਾਂ ਉਹਨੂੰ ਕਹਿ ਵੀ ਦੂੰਗੀ ਸਾਡੇ ਘਰੇ ਨਾ ਵੜ ਜੇ, ਤੋਂ ਬਾਅਦ ਵੱਡਾ ਆ ਭੈਣ ਦਾ ਹੇਜਲਾ, ਉਹ ਲੜਾਈਆਂ ਪਵਾਉਂਦਾ ਉਰੇ ਆ ਕੇ। ਇਹ ਪੁੱਤ ਤੈਨੂੰ ਪਤਾ ਤਾਂ ਇਹਦੇ ਪਹਿਲੇ ਦਿਨੋਂ ਕਹੇ ਜਾ, ਇਹ ਤੂੰ ਉਹਦੇ ਪਿੱਛੇ ਲੱਗਦਾ। ਮੈਂ ਤੂੰ ਉਹਨੂੰ ਚੰਗੀ ਮੱਤ ਨਾ ਦੇਗਾ, ਇਹਦੀ ਮੇਰ ਕਰਾਈ ਚੱਲੀ, ਕਰਾਊਗੀ ਸੱਚ ਦਾ ਪੱਖ ਭੂਰਦੀ ਅਗਲੀ। ਇਹਦੇ ਸੱਚ ਕੀ ਹੈ, ਪੁੱਠੀਆਂ ਗੱਲਾਂ ਨੇ ਤਾਂ ਕਿੰਨੇ ਮਰਜ਼ੀ ਕਰਾ ਲਓ ਮੇਰੇ ਤੋਂ। ਇਹਦੇ 'ਚ ਪੁੱਠੀਆਂ ਵਾਲੀ ਕਿਹੜੀ ਗੱਲ ਹੈ, ਹੁਣ ਤਾਂ ਲੱਗਣੀ ਸੀ ਪੁੱਠੀਆਂ ਬਈ, ਆਪਣਾ ਤਾਂ ਸਿੱਧਾ ਸਾਫ ਹੈ, ਆਪਾਂ ਨੂੰ ਤਾਂ ਅੱਡ ਕਰ ਦਿਓ, ਨਾਲੇ ਨੰਗਣੀ ਲੈ ਕੇ ਵੀ ਕੀ ਆਈ ਸੀ, ਖਾਲੀ ਹੱਥ ਤੋਰਤੀ ਉਹਦੇ ਪੇਕਿਆਂ ਨੇ, ਮੇਰੇ ਪੇਕਿਆਂ ਨੇ 11 ਤੋਲੇ ਪਾਏ ਸੀ ਸੋਨੇ ਦੇ ਮੈਨੂੰ। ਨਹੀਂ ਸਹੀ ਗੱਲ ਹੈ ਪੁੱਤ, ਖਾਲੀ ਹੱਥ ਆਈ ਸੀ, ਨੰਗ ਮਾਂ ਪਿਓ ਹੈ ਉਹੋ ਜਿਹਾ ਦਿਮਾਗ ਹੈ ਇਹਦਾ। ਮਾਂ ਜਿਹਦੇ ਘਰੇ ਦਾਣੇ ਉਹਦੇ ਕਾਮਲੇ ਵੀ ਜਾਣੇ, ਇਹ ਸੋਨਾ ਲੈ ਕੇ ਆਈ ਤਾਂ ਹੀ ਤੂੰ ਇਹਦਾ ਪੱਖ ਪੂਰਦੀ ਹੈ। ਹਾਂ ਮਾਂ ਵਧੀਆ ਕਰਦੇ ਅੱਡ, ਜੇ ਅੱਡ ਕਰੇਗੀ ਸਾਡਾ ਘਰ ਵਧੀਆ ਬੰਨਿਆ ਜਾਊਗਾ, ਨਹੀਂ ਤਾਂ ਇਹਨਾਂ ਨੇ ਤਾਂ ਦੋਹੇ ਜੀਆਂ ਨੇ ਬੇੜਾ ਮੁੱਦਾ ਮਾਰਨ ਵਾਲਾ ਕਰ ਰੱਖਿਆ। ਲਪਰੀਤ ਕਿਉਂ ਯਾਰ, ਠੰਡੇ ਦਿਮਾਗ ਨਾਲ ਸੋਚ ਲੈ। ਬੇ ਪੁੱਤ ਕੀ ਸੋਚ ਲੈ, ਜਿਹੜਾ ਕੁਛ ਇਹ ਕਹਿੰਦੀ ਨਾ ਠੀਕ ਕਹਿੰਦੀ ਹੈ। ਮਾਂ ਕਿਉਂ, ਤੂੰ ਮਾੜਾ ਮੋਟਾ ਇਹਨੂੰ ਸਮਝਾ ਦੇ, ਆਪਣੀ ਪਿੰਡ 'ਚ ਵਧੀਆ ਬਣੀ ਹੋਈ ਹੈ, ਕਿਉਂ ਬੇਇੱਜ਼ਤੀ ਕਰਾਉਂਦੇ ਹੋ? ਬੇ ਉਹਨੇ ਤਾਂ ਨਹੀਂ ਬਣਾਈ ਵਧੀਆ, ਉਹ ਦੇਖ ਲੈ ਕੀ ਕੁੱਤਖਾਨਾ ਕਰਦਾ ਫਿਰਦਾ, ਕੋਈ ਚੱਜ ਦਾ ਕੰਮ ਕਰਦਾ ਉਹ? ਨਾਲੇ ਤੁਸੀਂ ਬਾਹਰ ਜਾ ਕੇ ਨਾ ਆਪਦਾ ਕੰਮ ਕਰ ਲਓ, ਠੀਕ ਹੈ, ਸਾਨੂੰ ਸਭ ਪਤਾ ਸੀ ਕੀ ਕਰਨਾ, ਪਿੰਡ 'ਚ ਤਾਂ ਬਣੀ ਹੋਊਗੀ, ਪਤਾ ਹੀ ਆ ਮੈਨੂੰ ਤੁਹਾਡਾ, ਮਗਰ ਲੱਗੇ ਫਿਰਦੇ ਹੋ ਜਿਹੜੇ, ਅੱਡ ਉੱਡ ਨਹੀਂ ਹੁੰਦੇ ਫਿਰ। ਦੇਖ ਲੈ ਇਹਨੂੰ ਵੀ ਭਰਤਾ।
तू क्यों फिक्र कर दी वा तेरी चलू तू बड़ी है इस घर की जो तू मेरे नाल है कोई मेरा कुछ नहीं बिगाड़ सकता नाले तेन पता तो ते है तेरे पुत का व्डे का पोड़ा पंछी है रोज रोज आई कलेश हो जाता रहा ठीक है तुसी वड्डे हो तुसी आदे वड्डे रहो सानू अड कर दो भाई भाई मैं नहीं कहता अड आउणू ना ही मेरा दिल करे अड आउणू देख ला प्रीत किवें करना हुण कर लैने आ सारी गल तेरे सामने ही है बाज ना गई कि इतने बोलिया नहीं तू मैं तो जी कुछ नहीं कहती जिमें तुसी करना उमें कर लो बस ठीक है असी कर लिया फैसला दसो की आना साढ़े हिस्से ले तेरे हिस्से की आना सुन ला क्यों अद का मालक है मैं ना अद का मालक तू कह देना पंजी लाई है घर बिच मां नाले आपां इन्ने सोहणे घर च कंध कढ़दे सोहणे लगांगे कंध कढ़दा भी कौन है ओह पिया पुराना घर ਨਾਲੇ ਸਾਨੂੰ ਪਤਾ ਤਾਂ ਹੈਗਾ ਸਾਰਾ ਕੁਛ ਬਾਈ ਨੇ ਬਣਾਇਆ ਆਪਾਂ ਨੇ ਕੀ ਕਰਿਆ ਇਹਨਾਂ ਦਾ ਹੱਕ ਹੈ ਇਸ ਘਰ ਤੇ ਲੈ ਆਹ ਕਾਸਾ ਰਹਿ ਗਈ ਸੀ ਕਹਿੰਦਾ ਪੰਚਾਇਤ ਬੁਲਾ ਲਓ ਨਾ ਪਿੰਡ 'ਚ ਬੇਇੱਜ਼ਤੀ ਕਰਾਉਣੀ ਆ ਸ਼ਰਮ ਨਹੀਂ ਮੰਨਦਾ ਇੰਨੀ ਗੱਲ ਕਹਿੰਦੀ ਨੂੰ ਬੇ ਤੇਰੇ ਪਿਓ ਦਾ ਕਿਉਂ ਨੱਕ ਨਹੀਂ ਮਾ ਕਰਾਉਂਦੇ ਹੋ ਤੇਰੇ ਪਿਓ ਦੀ ਤਾਂ ਬਥੇਰੀ ਇੱਜ਼ਤ ਬਣੀ ਸੀ ਮਾਂ ਕਾਹਤੋਂ ਲੜੀ ਜਾਂਦੇ ਹੋ ਅਸੀਂ ਰਹਿ ਲਾਂਗੇ ਚੱਲ ਉੱਧਰ ਤੇ ਲੱਭਰੀ ਤੁਸੀਂ ਵੀ ਤੋ ਸੋਚ ਲਓ ਯਾਰ ਇਹ ਕਿੱਲੇ ਦੇ ਵਿਚਾਰਾ ਕੀ ਕੁਛ ਕਰੂਗਾ ਦਿਹਾੜੀ ਕਰਦਾ ਆਪਾਂ ਚੱਲ ਉੱਧਰ ਪੱਕਾ ਪੁੱਕਾ ਵੀ ਕਰ ਲਾਂਗੇ ਜਾ ਕੇ ਮੈਂ ਤਾਂ ਕੁਛ ਨਹੀਂ ਬੋਲਦੀ ਪਰਿਵਾਰ ਦਾ ਵੱਡਾ ਮੈਂਬਰ ਹਲੇ ਜਿਉਂਦਾ ਹੈ ਆਪੇ ਕਰੂਗਾ ਫੈਸਲਾ ਪੁੱਤਰ ਦਿਮਾਗ ਤੋਂ ਕੰਮ ਲੈ ਅਕੇ ਪੱਕਾ ਕਰ ਲੂ ਜਦੋਂ ਇੱਥੇ ਤਾਂ ਇਹਨੇ ਡਲੀ ਲਾਈ ਨਹੀਂ ਉੱਥੇ ਕੀ ਕਰ ਲੂਗਾ ਇਹ ਉਹ ਚੱਲ ਕੋਈ ਨਹੀਂ ਬੇਬੇ ਅਸੀਂ ਰਹਿ ਲਾਂਗੇ ਉੱਧਰ ਪਰ ਸਾਡੀ ਇੱਕ ਸ਼ਰਤ ਹੈ ਸ਼ਰਤ ਇਹ ਹੈ ਕਿ ਤੁਹਾਨੂੰ ਸਾਡੇ ਨਾਲ ਜਾਣਾ ਪਊਗਾ ਸਹੀ ਗੱਲ ਹੈ ਬੇਬੇ ਸਾਨੂੰ ਨਾ ਤਾਂ ਤੁਹਾਡੀ ਜ਼ਮੀਨ ਚਾਹੀਦੀ ਆ ਤੇ ਨਾ ਘਰ ਚਾਹੀਦਾ ਬਸ ਤੁਸੀਂ ਬਸ ਬਸ ਚੁੱਪੀ ਕਰ ਜਾ ਸਾਨੂੰ ਨਾ ਤੁਹਾਡੇ ਆਸਾਨਾਂ ਥੱਲੇ ਰਹਿਣ ਦੀ ਕੋਈ ਲੋੜ ਨਹੀਂ ਨਾਲੇ ਤੁਹਾਡਾ 300 ਰੁਪਏ ਦਿਹਾੜੀ ਦਾ ਕਿਤੇ ਬੇਬੇ ਦਾ ਢਿੱਡ ਨਾ ਭਰ ਦੇ ਬੇਬੇ ਪਾਉਂਦੀ ਹੈ ਵਧੀਆ ਵਧੀਆ ਸੂਟ ਚੰਗਾ ਖਾਂਦੀ ਹੈ ਤੁਸੀਂ ਕਿੱਥੋਂ ਖਵਾ ਦੋਗੇ ਪਿਆ ਦੋਗੇ ਬੇਬੇ ਤਾਂ ਸਾਡੇ ਨਾਲੇ ਰਹੂਗੀ ਦੇਖ ਲੈ ਬੇਬੇ ਮੈਂ ਤੈਨੂੰ ਪੁੱਛਿਆ ਭਰਜਾਈ ਨੂੰ ਨਹੀਂ ਪੁੱਛਿਆ ਤੂੰ ਦੱਸ ਮੈਂ ਤੈਨੂੰ ਆਪ ਨੂੰ ਤਾਂ ਰੋਟੀ ਜੁੜਦੀ ਨਹੀਂ ਮੈਨੂੰ ਕਿੱਥੇ ਖਵਾ ਦੇਗਾ ਸ਼ਰਮ ਆਉਣੀ ਚਾਹੀਦੀ ਬੇਬੇ ਤੈਨੂੰ ਮਾਂ ਆਪਦੇ ਛੋਟੇ ਪੁੱਤ ਦਾ ਸਾਥ ਦਿੰਦੀ ਹੁੰਦੀ ਹੈ ਤੇ ਤੂੰ ਪੈਸੇ ਵੱਲ ਜਾਈ ਜਾਂਦੀ ਹੈ ਪੈਸੇ ਵੱਲ ਨਹੀਂ ਜਾਂਦੀ ਮੈਂ ਲੈ ਕੇ ਮੇਰਾ ਪੁੱਤ ਉਹ ਤਾਂ ਜਾਨੀ ਹੈ ਤੂੰ ਨਿਕੰਮੇ ਤੇਰੇ ਨਿਕੰਮੇ ਨਾਲ ਰਹੂੰਗੀ ਮੈਂ ਮੰਮੀ ਪੈਸੇ ਵੱਲ ਜਾਊਂਗੀ ਮੈਂ ਤਾਂ ਕਹਦੇ ਸਿੱਧੀ ਕਹਦੇ ਤੂੰ ਮੈਂ ਜਿੰਨੀਆਂ ਟੂਮਾਂ ਲੈ ਕੇ ਆਈ ਸੀ ਮੇਰਾ ਹੱਕ ਬਣਦਾ ਆਗਲੀ ਰਹੂਗੀ ਨਹੀਂ ਇੱਕ ਟੋਕ ਕੇ ਆਪਦੀ ਵੱਡੀ ਨੂੰ ਨਾਲ ਜਿਹੜਾ ਇੰਨਾ ਕੁਛ ਲੈ ਕੇ ਆਈ ਸੀ ਦਾਜ ਦਾ ਟਰੱਕ ਭਰ ਕੇ ਲੈ ਕੇ ਆਈ ਸੀ ਭਰਾ ਉਹਦੇ ਵਾਸਤੇ ਲੈ ਕੇ ਨਹੀਂ ਆਈ ਆਪਦੇ ਵਾਸਤੇ ਕੋਈ ਨਹੀਂ ਆਪਦੇ ਵਾਸਤੇ ਲਿਆਂਦਾ ਹੈਗਾ ਪੁੱਤ ਮਚੇ ਮਾਤਾ ਤਾਂ ਇਹਨਾਂ ਨੂੰ ਆਹੀ ਹੈ ਆ ਕੰਨਾਂ ਵਾਲੇ ਜਿਹੜੇ ਪਾਈ ਬੈਠੀ ਨਾ ਮੇਰੇ ਮਾਪਿਆਂ ਨੇ ਪਾਏ ਸੀ ਇਹਦੇ ਨੇ ਦਿਖਾ ਦੇ ਕੀ ਪਾਇਆ ਸੀ ਬੋਲਣ ਨੂੰ ਮਰਦੇ ਨੇ ਨਾਲੇ ਜਿਹੜੇ ਸਭ ਨਾਲ ਬਈ ਸਾਡੇ ਲਵੇ ਪੈਸਾ ਟਕਾ ਹੈਗਾ ਨਾ ਸਾਡਾ ਹੱਕ ਹੈ ਇਸ ਘਰ ਤੇ ਰਹੀ ਗੱਲ ਜ਼ਮੀਨ ਦੀ ਉਹ ਵੀ ਤੁਸੀਂ ਕਹਤਾ ਇੱਕ ਕਿੱਲਾ ਆਊਗਾ ਜਿਹੜਾ ਅੱਧਾ ਕਿੱਲਾ ਹੋਵੇ ਮੇਰੇ ਨਾਲ ਆਊਗਾ ਬਸ ਠੀਕ ਹੈ ਆਪਦਾ ਬਈ ਟਿੰਟ ਫੋੜੀ ਚੱਕੋ ਤੇ ਜਾਓ ਓ ਯਾਰ ਪ੍ਰੀਤ ਤੈਨੂੰ ਮੈਂ ਕਿਹਾ ਸੀ ਵੀ ਚੁੱਪ ਚਪੀ ਤੇ ਅੱਡ ਹੋ ਜਾਂਦੇ ਆ ਕੀ ਫਾਇਦਾ ਰੌਲਾ ਪਾਇਦਾ ਤੈਨੂੰ ਪਤਾ ਤਾਂ ਹੈ ਇੱਥੇ ਕੁੱਤੀ ਵੀ ਚੋਰਾਂ ਨਾਲ ਰਲੀ ਵੀ ਹੈ ਸਾਰਾ ਕੁਝ ਤਾਂ ਇਹਨਾਂ ਦੀ ਰਿਲੀ ਭੁਗਤ ਹੈ ਆਹੋ ਮੂੰਹ ਸੰਭਾਲ ਕੇ ਬੋਲ ਦੇਖ ਲੈ ਮਾਂ ਹਾਲੇ ਕਹਿੰਦੇ ਮਾਂ ਨੂੰ ਨਾਲ ਲੈ ਕੇ ਜਾਵਾਂਗੇ ਇਹਨੂੰ ਤਾਂ ਐਂ ਤਾਂ ਪਤਾ ਨਹੀਂ ਵੀ ਮਾਂ ਪਿਓ ਵਾਸਤੇ ਸ਼ਬਦ ਕਹੇ ਜੇ ਵਰਤਨੇ ਹੁੰਦੇ ਨੇ ਫਿਰ ਚੰਗਾ ਪਰ ਮੈਨੂੰ ਇੰਨਾ ਪਤਾ ਕਿ ਮੇਰਾ ਪਿਓ ਇੱਥੇ ਮੈਨੂੰ ਅੱਧ ਛੱਡ ਕੇ ਗਿਆ ਸੀ ਨਾ ਕਿ ਆਈ ਗਿਆ ਸੀ ਵੀ ਚੰਗਾ ਘਰ ਇਹਨੂੰ ਦੇ ਦੀ ਤੇ ਮਾੜਾ ਘਰ ਮੈਨੂੰ ਦੇ ਦੀ ਫਿਰ ਤੇਰੇ ਪਿਓ ਨੇ ਨਾ ਤੈਨੂੰ ਪੜਾਉਣਾ ਵੀ ਬਰਾਬਰ ਹੀ ਸੀ ਆਪਦੀ ਕਰਤੂਤੀ ਨਹੀਂ ਪੜਿਆ ਸਭ ਪਤਾ ਮੈਨੂੰ ਹੁਣ ਹੈਗਾ ਇੱਥੇ ਹੋਰ ਕੁਛ ਤੁਹਾਨੂੰ ਸਮਾਨ ਆਪਦਾ ਸਾਰਾ ਲੈ ਜਿਓ ਸਾਨੂੰ ਕੋਈ ਲੋੜ ਨਹੀਂ ਹੈਗੀ ਤੁਹਾਡੇ ਅਹਿਸਾਨਾਂ ਦੀ ਨਹੀਂ ਇਹਨਾਂ ਕੋਲੇ ਕੀ ਸਮਾਨ ਸੀ ਕੀ ਲਿਆਈ ਇਹ ਸਮਾਨ ਤਾਂ ਪੱਲੋ ਹੀ ਦੇਣਾ ਪਊਗਾ ਆਪਾਂ ਨੂੰ ਵੱਡਾ ਭਰਾ ਦਾ ਹੇਜਲਾ ਦੇਖ ਕਿਵੇਂ ਅੰਦਰ ਵੜ ਗਿਆ ਮੈਂ ਤਾਂ ਕਹਿੰਦੀ ਹਾਂ ਇਹਨੂੰ 2-4 ਦਿਨ ਇਹਨਾਂ ਨਾਲੇ ਰਹਿਣ ਦੇ ਫੇਰ ਹੀ ਲੱਗੂ ਪਤਾ ਜਦੋਂ ਹੂੰਜ ਹੂੰਜ ਕੇ ਖਾ ਗਈ ਨਾ ਕਰਤੀ ਇਹਦੀਆਂ ਜੇਬਾਂ ਖਾਲੀ ਇਹਦੀ ਅਕਲ ਫੇਰ ਟਿਕਾਣੇ ਆਊਗੀ ਨਹੀਂ ਪੁੱਤ ਇਹ ਭੋਲਾ ਹੈ ਜੇ ਮੈਂ ਕੋਈ ਕਹਿ ਦਿੰਦਾ ਉਵੇਂ ਹੀ ਮਗਰ ਲੱਗ ਜਾਂਦਾ
प्रीत पानी लेके आ। गर्मी बड़ी हुई भी है। आलो यार पानी तो तत्ता पिया ठंडा तो कर लेंदी। और मैं कितों ठंडा करा? फ्रिज लवाई हुई है तुसी। क्यों आए जी का बोली जानी है अगे भी बर्फ मांग के लेके आनी है अज भी ले आंदी। किन्ना का अगले नक बुल बटन लग जांदे ने किन्नी का मैं किदे किदे मांगदी फिरा हुण सुनु पता तां हैगा एक दिन बर्फ मांग ले दूजे दिन कहंदे ने भाई साडे तां है नहीं साडी बिजली मचदी आ की यार कोई मैं तां कदे कदे जी करदा मैं अपने वाले दो ही लिया करा ਘੱਟੋ ਘੱਟ ਦੇ ਤਾਂ ਦੇਣਗੇ। ਬਰਫ ਤਾਂ ਦੇ ਹੀ ਦਿਆ ਕਰਨਗੇ ਹੋਰ ਤਾਂ ਉਹਨਾਂ ਨੇ ਨਹੀਂ ਕੁਛ ਦਿੱਤਾ। ਦੇ ਤਾਂ ਦੇਣਗੇ ਉਹ ਤਾਂ ਪਤੀ ਆ ਪਰ ਮੈਨੂੰ ਤਾਂ ਸ਼ਰਮ ਆਉਂਦੀ ਹੈ ਅਗਲੀ ਕੀ ਕਹੂਗੀ ਹੁਣ ਤਾਂ ਅੱਡ ਹੋ ਗਈ ਹਜੇ ਵੀ ਮੰਗਦੀ ਫਿਰਦੀ ਆ। ਹੋਰ ਫਿਰ ਮੈਂ ਦੱਸ ਕੀ ਕਰਾਂ ਮੈਂ ਤਾਂ ਆਪਾ ਦੇਖ ਲਾ ਸਾਈਕਲ ਪੈਂਚਰ ਹੋ ਗਿਆ ਮਸਾ ਰੋੜ ਕੇ ਲੈ ਕੇ ਆਇਆ ਥੱਕਿਆ ਹਾਰਾ ਆਇਆ ਪਾਣੀ ਮੰਗਿਆ ਤੈਨੂੰ ਪਾਣੀ ਤੱਤਾ ਫੜਾਦਾ ਲਿਆ ਕੇ। ਹੁਣ ਤੁਸੀਂ ਆਪੇ ਦੱਸੋ ਮੇਰਾ ਕੀ ਕਸੂਰੇ ਚ ਜੇ ਗਰਮ ਪਾਣੀ ਆ ਮੈਂ ਵੀ ਤਾਂ ਇਹੀ ਪੀਨੀ ਆ ਤੁਹਾਡੇ ਵਾਂਗੂ ਮੈਂ ਕਿਹੜਾ ਅਲੱਗ ਪੀਨੀ ਆ ਕੁਛ। ਕੀ ਯਾਰ ਹੁਣ ਮੈਂ ਤੈਨੂੰ ਕੀ ਕਹਾਂ ਜੇ ਕਿਤੇ ਆਪਦੇ ਹੀ ਚੰਗੇ ਹੁੰਦੇ ਤਾਂ ਆਹ ਗਰੀਬੀ ਮਹਿਸੂਸ ਨਹੀਂ ਹੋਣੀ ਸੀ ਕਿੱਥੇ ਤਾਂ ਉਹਨਾਂ ਨੇ ਆਏ ਰੁੱਖ ਵਾਂਗੂ ਛਾਂ ਕਰਨੀ ਸੀ ਆਪਾਂ ਨੂੰ ਕਿੱਥੇ ਆ ਪਾਸੇ ਕਰਕੇ ਸਿੱਟਤਾ। ਤੁਹਾਨੂੰ ਮੈਂ ਕੀ ਕਿਹਾ ਸੀ ਵੀ ਬਈ ਚੁੱਪ ਕਰਕੇ ਨੀਵੇਂ ਹੋ ਕੇ ਰਹਿ ਲਓ ਉਹ ਤਾਂ ਤੁਸੀਂ ਉੱਚੀ ਹੋ ਕੇ ਬੋਲਦੇ ਸੀ ਸੂਟ ਕਿਉਂ ਪਾਉਣੀ ਆ ਕਿਉਂ ਪਾਉਣੀ ਆ ਅਗਲੀ ਕਿਵੇਂ ਮਰਜ਼ੀ ਸੀਗੀ ਕਰਦੀ ਤਾਂ ਹੈਗੀ ਸੀ ਚੱਲ ਯਾਰ ਕਿਹੜਾ ਕਰਦੀ ਸੀ ਤੈਨੂੰ ਅੱਜ ਵੀ ਉਹੀ ਚੰਗੀ ਲੱਗਦੀ ਹੈ ਜੇ ਲੱਗਦੀ ਤਾਂ ਫਿਰ ਜਾਵੜਾ ਤੈਨੂੰ ਕਿਹੜਾ ਜਵਾਬ ਦਿੰਦੇ ਆ ਉਹ ਰਹਿ ਪਾ ਉੱਧਰ ਜਾ ਕੇ ਤੂੰ ਇਕੱਲੀ ਥੋੜ੍ਹੀ ਰਹੂੰਗੀ ਮੈਂ ਹੁਣ ਨਾਲੇ ਮੇਰੀ ਗੱਲ ਸੁਣੋ ਸਾਰਾ ਰਾਸ਼ਨ ਖਤਮ ਹੋਇਆ ਪਿਆ ਨਾ ਘਰ ਚਾਟਾ ਤੇ ਨਾ ਲੂਣ ਮਿਰਚ ਹੁਣ ਉਹ ਤਾਂ ਲਿਆ ਕੇ ਦੇ ਦੋ ਕੋ ਵੀ ਮੰਗ ਕੇ ਲਿਆਵਾਂ ਕਿੱਥੋਂ ਲਿਆਵਾਂ ਯਾਰ ਕੰਮ ਤੇ ਤਾਂ ਅੱਜ ਗਿਆ ਤੈਨੂੰ ਪਤਾ ਤਾਂ ਹੈ ਆਹ ਦੇਖ ਲੈ ਇਧਰੋਂ ਸਾਈਕਲ ਪੈਂਚਰ ਹੋ ਗਿਆ ਉਧਰੋਂ ਉਹ ਕਹਿੰਦੇ ਬਈ 4-5 ਦਿਨਾਂ ਦਾ ਕੰਮ ਹੈ ਤੇਰਾ ਇਕੱਠਾ ਕਰ ਲਾ ਤੇ ਇਕੱਠੇ ਪੈਸੇ ਲੈ ਜੀ ਹੁਣ ਦੱਸ ਕੀ ਕਰਾਂ ਉਹਨੂੰ ਜਵਾਬ ਵੀ ਦਿੰਦੇ ਭੈੜੇ ਲੱਗਦੇ ਸੀਗੇ ਹੁਣ 4-5 ਦਿਨ ਸਾਰੇ ਹੋ ਗਏ ਕਿਵੇਂ ਦਿਹਾੜੀ ਦਾ ਕੰਮ ਹੈਗਾ ਰੋਜ਼ ਪੈਸੇ ਆਉਣੇ ਚਾਹੀਦੇ ਫਿਰ ਗੁਜ਼ਾਰਾ ਹੋਊਗਾ ਐ ਤਾਂ ਨਹੀਂ ਚੱਲਦਾ ਹੈਗਾ ਕੋਈ ਨਾ ਫਿਰ ਆਜਾ ਦਿਨ ਤੂੰ ਗੁਰਦੁਆਰੇ ਜਾ ਆ ਤੁਸੀਂ ਤਾਂ ਕਹਿਤਾ ਗੁਰਦੁਆਰੇ ਜਾ ਆ ਸੌਖਾ ਹੀ ਆ ਫਿਰ ਹੁਣ ਮੈਂ ਦੱਸ ਕੀ ਕਰਾਂ ਕਿਹਦੀਆਂ ਮਿਹਨਤਾਂ ਕਰਾਂ ਜਾ ਕੇ ਜਿੱਥੇ ਮੈਂ ਭੁੱਖਾ ਸੌਂਗਾ ਉੱਥੇ 2 ਦਿਨ ਤੂੰ ਭੁੱਖੀ ਸੌਂ ਜਾ ਫਿਰ ਇਹੀ ਕਹਿ ਸਕਦਾ ਦੱਸ ਮੈਂ ਕੀ ਕਰਾਂ ਇਹ ਤਾਂ ਸਰਦਾਰ ਨੇ ਕਹਿਤਾ 4-5 ਦਿਨ ਪੈਸੇ ਨਹੀਂ ਮਿਲਦੇ ਹੁਣ ਦੱਸ ਸੌਦਾ ਕਿੱਥੋਂ ਲਿਆਉਂਗੀ ਹੁਣ ਗੁਆਂਢੀਆਂ ਤੇ ਥੋੜ੍ਹੀ ਮੰਗਦੀ ਫਿਰੂੰਗੀ ਮੈਂ ਆਪ ਤਾਂ ਬੰਦਾ ਹੈਗਾ ਆਪ ਤਾਂ ਬਾਹਰੋਂ ਵੀ ਕਿੱਥੋਂ ਖਾ ਲੂਗਾ ਮੈਂ ਕਿੱਥੋਂ ਖਾਊਂਗੀ ਦੱਸ ਬੇਇੱਜ਼ਤੀ ਕਰਵਾ ਰੱਖੀ ਹੈ ਸਾਰੇ ਕਿਤੇ ਸੱਚੀ ਕਹਿੰਦੀ ਸੀ ਮੰਮੀ ਕੋਈ ਕੰਮ ਦਾ ਨਹੀਂ ਹੈਗਾ ਇਹ ਜੇ ਕੰਮ ਦਾ ਹੁੰਦਾ ਤਾਂ ਦਿਨ ਨਹੀਂ ਸੀ ਦੇਖਣੇ ਪੈਣੇ ਕੀ ਕਰਾਂ ਮੈਂ ਹੁਣ ਵੀਰੇ ਨੂੰ ਫੋਨ ਲਾ ਹੈਲੋ ਸਤਿ ਸ਼੍ਰੀ ਅਕਾਲ ਹੋਰ ਠੀਕ ਹੋ ਹਾਂਜੀ ਬਾਈ ਠੀਕ ਹਾਂ ਮੈਂ ਵੀ ਹੋਰ ਮੰਮੀ ਡੈਡੀ ਚਲੋ ਠੀਕ ਹੀ ਚਾਹੀਦੇ ਆ ਕੁਛ ਨਹੀਂ ਬੈਠੀ ਸੀ ਮੈਂ ਕੀ ਕਰਨਾ ਮੈਂ ਕਿਹਾ ਚੱਲ ਤੂੰ ਤਾਂ ਨਹੀਂ ਫੋਨ ਕਰਦਾ ਮੈਂ ਹੀ ਕਰ ਲੈਂਦੀ ਹਾਂ ਮੈਂ ਤਾਂ ਇੱਕ ਗੱਲ ਕਰਨੀ ਸੀ ਵੀਰੇ ਤੁਹਾਨੂੰ ਮੈਂ ਦੱਸਿਆ ਨਹੀਂ ਹੈਗਾ ਅਸੀਂ ਅੱਡ ਹੋ ਗਏ ਨਾ ਹਾਂਜੀ ਤੁਹਾਨੂੰ ਉਹਦਾ ਵੱਡੀ ਦਾ ਪਤਾ ਤਾਂ ਹੈਗਾ ਉਹਦੇ ਕਿਵੇਂ ਬੋਲਦੀ ਸੀ ਰੋਜ਼ ਕਿਸੇ ਨਾ ਮੀ ਹਾਂਜੀ ਹਾਂਜੀ ਉਹੀ ਉਂਗਲ ਲਾਉਣ ਵਾਲੀ ਬਾਈ ਤਾਂ ਬਹੁਤ ਵਧੀਆ ਉਹ ਤਾਂ ਕਹਿੰਦਾ ਸੀ ਕਹਿੰਦਾ ਮੇਰਾ ਨਹੀਂ ਦਿਲ ਕਰਦਾ ਅੱਡ ਹੋਣ ਨੂੰ ਪਰ ਕੀ ਕਰੀਏ ਮਜਬੂਰੀ ਕਰਕੇ ਹੋਣਾ ਪਿਆ ਹੋਰ ਅਤੇ ਵੀਰੇ ਮੈਂ ਤਾਂ ਇਹ ਕਹਿੰਦੀ ਸੀ ਵੀ ਜੇ ਥੋੜ੍ਹਾ ਮੋਟਾ ਸੌਦਾ ਹੀ ਡਿੱਗ ਜਾਂਦਾ ਗੱਲ ਪਤਾ ਕੀ ਆ ਉਹਨਾਂ ਨੇ ਸਾਨੂੰ ਜਿਹੜਾ ਪੁਰਾਣਾ ਘਰ ਹੈ ਉਹ ਦਿੱਤਾ ਅਤੇ ਨਵੇਂ 'ਚ ਉਹਨਾਂ ਨੇ ਆਪ ਮੇਰ ਮਾਰ ਲਈ ਕਹਿੰਦੇ ਆਕਾਸ਼ ਤਾਂ ਕੋਈ ਕੰਮ ਨਹੀਂ ਕਰਦਾ ਇਹ ਤਾਂ ਖਵਾਈ ਖੜੇ ਰੋਟੀਆਂ ਸਾਨੂੰ ਅਤੇ ਮੰਮੀ ਵੀ ਉਹਨਾਂ ਵੱਲ ਹੋ ਗਈ ਹੋਰ ਚਲੋ ਵੀਰੇ ਤੁਸੀਂ ਆ ਜਿਓ ਫਿਰ ਬਾਕੀ ਗੱਲਾਂ ਜੇ ਤੁਸੀਂ ਆ ਗਏ ਨਾ ਫਿਰ ਕਰਦੇ ਹਾਂਜੀ ਚਲੋ ਠੀਕ ਆ ਚਲੋ ਹੋਰ ਨਹੀਂ ਜੇ ਕੋਈ ਕੰਮ ਆਉਂਦਾ
औखे टाइम मेरा भरा तो खड़ा मेरे नाल। ਪਹਿਲਾਂ ਪਾਣੀ ਲਿਆਉਣੀ ਆ ਤੁਹਾਨੂੰ ਫਿਰ ਦੱਸਦੀ ਆ। ਨਾ ਨਾ ਪਾਣੀ ਤਾਂ ਕੋਈ ਨਾ ਮੈਂ ਫੇਰ ਪੀ ਲੂੰ, ਪਹਿਲਾਂ ਤੂੰ ਦੱਸ। ਗੱਲ ਕੀ ਹੋਣੀ ਸੀ ਬਈ, ਤੁਹਾਨੂੰ ਪਤਾ ਤਾਂ ਹੈਗਾ ਤੁਸੀਂ ਉਦੇ ਆਏ ਸੀ, ਤੁਹਾਨੂੰ ਪਤਾ ਨਾ ਕਿਵੇਂ ਬੋਲੀ ਸੀਗੀ। ਹਾਂ ਮੈਨੂੰ ਵੀ ਲੱਗਿਆ ਹੋਰੇ ਤਰ੍ਹਾਂ ਹੀ ਬੋਲਦੀ ਸੀ ਉਹ। ਆਹੋ ਰੁੱਖੀ ਜਵਾਨ ਹੈਗੀ ਉਹਦੀ, ਬੋਲਣ ਦਾ ਪਤਾ ਨਹੀਂ ਹੈਗਾ ਉਹਨੂੰ ਵੀ ਕਿਵੇਂ ਬੋਲਦੇ ਹੁੰਦੇ ਆ। ਅਤੇ ਫਿਰ ਆਕਾਸ਼ ਕਹਿੰਦਾ ਮੈਥੋਂ ਤਾਂ ਨਹੀਂ ਜਰੀ ਆਉਂਦੀ ਹੈਗੀ, ਰੋਜ਼ ਰੋਜ਼ ਦੀਆਂ ਰੋਜ਼ ਨਿੱਤ ਕਲੇਸ਼ ਰਹਿੰਦਾ ਸੀਗਾ ਉਹਦਾ। ਕਦੇ ਮੈਨੂੰ ਕਹਿੰਦੀ ਸੀ ਤੇਰੇ ਕੱਪੜੇ ਨਹੀਂ ਚੱਜਦੇ, ਕਦੇ ਕਹਿ ਦਿੰਦੀ ਸੀਗੀ ਆਕਾਸ਼ ਕਮਾਉਂਦਾ ਨਹੀਂ ਹੈਗਾ ਉਹ ਇਕੱਲਾ ਕੰਮ ਕਰਦਾ। ਹੁਣ ਅਸੀਂ ਕਿੰਨੀਆਂ ਕੁ ਗੱਲਾਂ ਸੁਣਦੇ ਰਹਿੰਦੇ ਉਹਦੀਆਂ। ਹਾਂ ਚੱਲ ਇਹ ਤਾਂ ਵਧੀਆ ਕੀਤਾ ਤੁਸੀਂ ਇੱਧਰ ਆ ਗਏ, ਪਰ ਤੁਹਾਨੂੰ ਇਹ ਛੋਟਾ ਕਰਕੇ ਆਉਂਦੇ ਤਾਂ ਉਹ ਨਹੀਂ ਦਿੱਤਾ ਹੈਗਾ। ਪੁੱਛੋ ਨਾ ਕੀ ਕਰੀਏ, ਬੇਬੇ ਵੀ ਉਹਨਾਂ ਦੇ ਵੱਲ ਦੀ ਹੋ ਰਹੀ ਆ। ਜੇ ਬੇਬੇ ਇੱਕ ਪੱਖ ਦੀ ਗੱਲ ਕਰੇ ਨਾ, ਸੱਚੀ ਗੱਲ ਕਰੇ, ਫਿਰ ਵੀ ਆ ਕਹਿੰਦੀ ਸਾਰੇ ਪੈਸੇ ਇਹ ਵੱਡੇ ਨੇ ਲਾਏ ਨੇ ਉਸ ਘਰ 'ਤੇ, ਉਹੀ ਕਮਾਉਂਦਾ। ਕਹਿੰਦੀ ਤੁਹਾਡਾ ਕੋਈ ਹੱਕ ਨਹੀਂ ਹੈਗਾ ਇਸ ਘਰ 'ਤੇ,